ਚਾਰ ਲੋਕ ਪਹਿਣਾ ਹੈ, ਉਹਨਾਂ ਦਾ ਸਾਰਾ ਪਰਿਵਾਰ ਨਿਰੰਤਰ ਵਾਸੀ ਸਾਰੇ ਲੋਕਾਂ ਦਾ ਜਿਹੜਾ ਸਾਨੂੰ ਗੁਰੂ ਸਾਹਿਬ ਦੇ ਚਰਨਾਂ ਦੀ ਨਿੱਘ ਪ੍ਰਾਪਤ ਹੋਈ। ਇੱਥੇ ਕੋਈ ਗੱਲ ਲਾਈ ਨਹੀਂ ਕਿ ਅਸੀਂ ਇਹ ਗੱਲਾਂ ਕਹੀਆਂ ਨੇ, ਨਹੀਂ ਅਸੀਂ ਸਾਰੇ ਹੀ ਗਲਤ ਕਰਦੇ, ਅਸੀਂ ਸਾਰੇ ਹੀ ਖਿਣ ਖਿਣ ਗਲਤ ਕਰਦੇ, ਰੋਮ ਰੋਮ ਸਾਡਾ ਉਹਨਾਂ ਦਾ ਪਿਆਰ। ਅਸੀਂ ਤੇ ਇੱਕ ਕੋਸ਼ਿਸ਼ ਹੈ ਪ੍ਰੇਰਨਾ ਦਾ ਕਿ ਇਹ ਰੋਮ ਰੋਮ ਸਫਲ ਹੋ ਜਾਵੇ ਤੇ ਖੀਰਲਾ ਸਵਾਸ ਜਦੋਂ ਆਵੇ ਗੁਰੂ ਚਰਨਾਂ ਵਿੱਚ ਆਵੇ, ਇਹ ਜੀਵਨ ਸਫਲ ਹੋ ਜਾਵੇ। ਦੇਖੀ ਨਾ ਕਰੇ ਸਾਧ ਸੰਗ ਇੱਥੇ ਸਮਾਪਤੀ ਹੈ, ਆਓ ਨਾਲ ਸਹਿਜ ਦਾ ਪਾਠ ਕਰੀਏ, ਫਿਰ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਹੋਵੇਗਾ। ਸਤਿਗੁਰੂ ਪਾਤਸ਼ਾਹ ਜੀ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰੇ ਹੋ
सत संगत कर रहे हैं हो गया तो लाहमात दारा दिया के तो सुनात बख्शे हो पढ़े सुनी कुर्बानी दा भावरा सुनाता जी हम बख्शिश कर रहे हैं कि गुरु जी को रियंता कर ये अपने चरणा दा निवास पीछे परिवार बोले अपनी श्रद्धा देकर भेंट कर रहे हैं
गुरबाणी रूप होके करने में, भावना रूप होके करने में, इस करके जिन्हें भी आए हो भाई फतेह की आवाज करके आएगी वाहेगुरु जी का खालसा वाहेगुरु जी की फतेह। आओ मेरे बड़े प्यारे मेरे सरकार जो मेरे भी डॉक्टर हरबंश नाल उन्होंने भाई तीनों भाई चारे भाई करके अपने सरकार में माता जी की अंतम अरदास जो संसार रस्मां पूरी कर जा रहे हैं पर जोड़ा अंतरीम दुख है माँ के जान का वो उन्होंने चार भावों को असं कोई कीर्तनी नहीं सात संगत असं कोई कीर्तनी नहीं ये प्यार है डॉक्टर हरबंस सिंह जी का उन्होंने प्यार के सदे से माता जी शरदा के प्रगट कर रहे हैं और सारे वर्ग जी Thank you.
ਕਿ ਗੁਰਬਾਣੀ ਵਿੱਚ ਮੇਰੇ ਮਾਰਗ ਵਿੱਚ ਕਿਹਾ ਹੈ ਕਿ ਵੈਗੁਰੂ ਕਹਿਣ ਦਾ ਕੀ ਹੱਕ ਹੈ, ਵੈਗੁਰੂ ਕਹਿਣ ਦਾ ਕੀ ਹੱਕ ਹੈ। ਮੇਰੇ ਮਾਰਗ ਕਹਿੰਦੇ ਜੈਸੇ ਅੱਗ ਸੱਚ ਤੀਰਥ ਤਰਸ ਪੀਓ, ਜੁਗ ਚਾਰ ਕਿਹੜੇ ਕੈਲਾਸ਼ ਰਹੇ, ਜੈਸੇ ਲਾਭ ਪਾਰ ਉਸ ਖੇਤਰ ਮੇਂ ਅਸਮੇਤ ਜਗ ਭੰਗ ਥਯੋ, ਜੈਸੇ ਕੋਟ ਬਰਸ ਤੱਕ ਉਰਤ ਮੁਖੀ, ਕਹਿੰਦੇ ਕਰੋੜਾਂ ਬਰਸ ਤੋਂ ਮੂਧੇ ਹੋ ਕੇ ਤਪ ਕਰ, ਬਸੰਤਰ ਮੇਂ ਤਨ ਦਾਇ ਥਯੋ, ਕਹਿੰਦੇ ਤੂੰ ਆਪਣਾ ਸਾਰਾ ਸਰੀਰ ਅਗਨੀ ਵਿੱਚ ਡਾ ਦੇ, ਅੰਮ੍ਰਿਤ ਨਾਮ ਵਿਸ਼ੇਸ਼ ਕੀਤੀ ਜਿਨ ਏਕ ਵਾਰ ਸ਼੍ਰੀ ਵਾਹਿਗੁਰੂ ਕਹਿ। ਮੇਰੇ ਮਾਤ ਕਹਿੰਦੇ ਇਹਨੇ ਇੰਨਾ ਕੁਛ ਕਰ ਲੈ, ਇੰਨਾ ਕੁਛ ਕਰ ਲੈ, ਉਹ ਮੇਰੀ ਪਿਆਰਿਆ ਇੱਕ ਵਾਰ ਜੁਬਾਨ ਵਿੱਚੋਂ ਵਾਹਿਗੁਰੂ ਕਹਿੰਦੇ ਨੂੰ ਸਾਰਿਆਂ ਦਾ ਆਪ ਹਰ ਵਾਹਿਗੁਰੂ ਸਾਰੇ ਜਗਤ ਪਿਆਰ ਨਾਲ ਵਾਹਿਗੁਰੂ ਜੀ। ਸਾਧ ਸੰਗਤ ਇਹ ਸਰੀਰ ਵਿਨਸ ਜਾਣਾ, ਇਹ ਸਵਾਸ ਖਤਮ ਹੋ ਜਾਣਾ। ਮੇਰੇ ਪਾਤਸ਼ਾਹ ਕਹਿੰਦੇ ਜਿਵੇਂ ਯੋਗੀ ਹੁੰਦੇ ਨੇ ਤਪ ਕਰਦੇ, ਮੇਰੇ ਮਨ ਕਹਿੰਦੇ ਇੱਕ ਦਿਨ ਦੇ ਵਿੱਚ ਅਸੀਂ 24,000 ਸਵਾਸ, ਤੇ ਜਿਹੜੇ ਯੋਗੀ ਹੁੰਦੇ ਨੇ ਉਹ ਕਹਿੰਦੇ ਨੇ
प्यारे सात संग ऐसा सतयुग का समा ऐसे गुरु के चरणा जो जुड़ बैठे हैं जीव नहीं करता इस बात का पर समा कभी भी किसी का नहीं आता। मेरे बादशाह सतगुरु सच्चे पातशाह हुकुम करते ने कि जिन्हों को अपनी नाम की दौलत के नाम निवास करना है जिन्हों गुरु करूं हम वो अपनी नाम की दौलत के नाम निवास करना उन्हों का पौना सिद्ध फिर गुरमुख ला दा मनमुख प्यारी सासन गुरमुख कौन है मनमुख कौन है जिन्होंने गुरु के बचना की कमाई जिड़े आपा निशावर कर सोने का पाठ ते गौड़ी राग दे विच मेरी महाराज गौड़ी राग दे विच मेरे महाराज ने शब्द उच्चार किया समा नहीं है महाराज के पाठ में एक शब्द का गौरी राग मेरे पंजे पातशाह अपने आप को संबोधन करके संसार बेनती कर संसार निवास कर रहे हैं कि कह रहे हैं आओ दसना दसना के नाम भी हाजिर करनी है सुनना भी है ताकि वो चीज अंदर चली जाए अंदर जाके बैठ जाए कि जिसे गुरु संत कहल की बेना की हम खाट चलो भरला आ गए बसन सुने मने फिर वो की
सुनता है वो निज कर पहुंच मेरे माँ जी के लिए चरणा के लिए प्राप्त हो
કુદરત વિશેનો કર્યો કે જે કોઈ કાર્ય લાવી નહીં કે અસી એ કરના કયા મિલતે હૈ અસી સારે હી ગલત કરતે હૈ અસી સારે હી ખેને ખેને ગલત કરતે હૈ રોમ રોમ સાદા ઓપના લગ ગયા અસી તે એક કોશિશ હૈ કુંતે ના કા કે એ રોમ રોમ સફળ હો જાવે કે ખીર રાસ પાસ જો આવે ગુરુ ચરણા ને એ જીવન સફળ હો જાવે દેખે ના કરી સાથ સંગ એથે સુનાતી હૈ આવ નામ સર દર પાર કરીએ ફિર અગલા પ્રોગ્રામ હૈ જેડા ઓ લેગા નો સાયા I'm not a man.
ਇਹ ਹਾਂ
ਪਾਤਸ਼ਾਹ ਜੀ ਨੂੰ ਲਹਿਰ ਦਿੱਤੇ ਆਪਣੇ ਹਜ਼ੂਰ ਆਪ ਦੇ ਹਜ਼ੂਰ ਸਤਿਗੁਰੂ ਪਾਤਸ਼ਾਹ ਜੀ ਅੰਤ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰੇ ਹੋ ਨਿਰਵਾਣ ਜੀਓ ਕੇਸੋ ਗੋਪਾਲ ਪੰਡਤ ਸਤਿ ਹੋ ਹਰ ਹਰ ਕਥਾ ਪੜ੍ਹੈ ਪੁਰਾਣ ਜੀਓ ਸਤਿਗੁਰ ਜੀਓ ਹਰਿਦਾਸ ਕੀਰਤਨ ਕਥਾ ਵਿਚਾਰਾਂ ਹੋਈਆਂ ਨੇ ਗੁਰਬਾਣੀ ਦੇ ਜਾਪ ਕਰਦੇ ਆ ਸੇਵਾ ਸਿਮਰਨ ਸਤ ਸੰਗਤ ਕਰਦੇ ਆ ਹੋ ਗਈਆਂ ਗੁਲਾਮ ਰਾਜਦਾਰਾਂ ਦੇ ਅੱਗੇ ਤੋਂ ਸਮਾਧ ਬਖਸ਼ਿਓ ਪੜ੍ਹੇ ਸੁਣੀ ਗੁਰਬਾਣੀ ਦਾ ਮਾਤਾ ਜੀ ਨੂੰ ਬਖਸ਼ਿਸ਼ ਕਰਨਾ ਜੀ ਗੁਰੂ ਜੀ ਕੋ ਰਿਆਤਾ ਕਰਕੇ ਆਪਣੇ ਚਰਨਾਂ ਦਾ ਨਿਵਾਸ ਪਿੱਛੇ ਪਰਿਵਾਰ ਨੂੰ ਭਾਣੀ ਵਿੱਚ ਲਿਆਉਣਾ ਭਾਣਾ ਮਰਨ ਦਾ ਬਲ ਬਖਸ਼ਿਸ਼ ਕਰਨਾ ਸਤਿਗੁਰੂ ਗੁਰੂ ਜੀ ਪਰਿਵਾਰ ਜੀ ਆਪ ਜੀ ਵਾਸਤੇ ਪਰਿਵਾਰ ਵੱਲੋਂ ਸੋਹਣੇ ਸੁੰਦਰ ਵਾਲੇ ਦੁਸ਼ਾਲਿਆਂ ਦੀ ਸੇਵਾ ਹੋਈ ਆਪ ਅੰਗੀਕਾਰ ਕਰੋ ਜੀ ਸੇਵਕਾਂ ਦੇ ਲੋਕ ਸੁਖੀ ਪਰ ਲੋਕ ਸੁਹਿਰਦੇ ਕਰਕੇ ਆਪ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਖ ਸਤਿਕਾਰ ਹਾਜ਼ਰ ਹੈ ਜੀ ਆਰੇ ਪੁੱਤਰ ਕਾਲ ਭੋਜਨ ਬਹੁ ਕੀਏ ਬਹੁ ਬਿੰਦਨ ਵਿਸਟਾਰ ਕਰੇ ਪਾਕ ਸਤ ਸੋਚ ਪਵਿੱਤਰਾ ਹੁਣ ਨਾਮ ਹੋ ਭੋਗ ਹਰਾਏ ਸਤਿਗੁਰੂ ਜੀ ਆਪ ਕੋ ਬੁਲਾਓ ਜੀ ਸੀ ਪ੍ਰਸ਼ਾਦ ਨੂੰ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੋ ਜੀ ਸਕੇ ਸੋ ਆਪ ਜੀ ਦਾ ਸਵਾਸ ਸਵਾਸ ਨਾਮ ਲੱਭੇ ਸਤਿਗੁਰੂ ਪਾਤਸ਼ਾਹ ਜੀ ਮਾਤਾ ਜੀ ਦੇ ਮਿੱਤ ਸਮੂਹ ਪਰਿਵਾਰ ਹੁਕਮ ਕਮਾਏ
कले आवे नानका इस नगर तो सतगुरां दी रहमत दे नाल जो माता पिता दी बख्शी सतगुरां दी रहमत होई है सो अज माता गुरमेल कौर जी उन्हां दे अंतम अरदास विच गुरमुख जन रिश्तेदार भैन भरा सारे हाजिर नवा रहे हैं सो आओ सब तो पहला आपां रचना पवित्र करिए प्रेम प्यार और सत्कार सहित समूह संगत उचार करो जी वाहिगुरु जी का खालसा अकाल पुरख की कृपा तो बिना पूर्ण संतां महापुरखां का मिलाप नहीं होता ते नाल ये भी कृपा कीती कि संतां महापुरखां तो बिना ਆਪਾਂ ਅਕਾਲ ਪੁਰਖ ਦੇ ਨੂੰ ਪਾਉਣ ਵਾਸਤੇ ਉਹ ਰਸਤੇ ਤੇ ਚੱਲ ਨਹੀਂ ਸਕਦੇ ਸੋ ਸ਼੍ਰੀ ਮਾਨ ਸੰਤ ਦਰਬਾਰਾ ਸਿੰਘ ਜੀ ਲੋਕੋ ਵਾਲੇ ਜੋ ਮਾਤਾ ਗੁਰਮੇਲ ਕੌਰ ਜੀ ਉਹਨਾਂ ਨੇ ਸਾਰੇ ਪਰਿਵਾਰ ਨੇ ਜੋ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਉਸ ਤੋਂ ਬਾਅਦ ਸਵਾਮੀ ਜੋਰਾ ਸਿੰਘ ਜੀ ਲੋਕੋ ਵਾਲੇ ਅੱਜ ਸੰਤ ਜਗਜੀਤ ਸਿੰਘ ਜੀ ਲੋਕੋ ਵਾਲੇ ਮਹਾਂਪੁਰਖ ਮੈਨੂੰ ਯਾਦ ਹੈ ਜਦੋਂ ਵੀ ਜਗਰਾਉਂ ਦੀਵਾਨ ਹੁੰਦਾ ਵੀ ਹਰਬੰਸ ਸਿੰਘ ਜੀ ਡਾਕਟਰ ਸਾਹਿਬ ਚੰਡੀਗੜ੍ਹ ਤੋਂ ਔਰ ਪਰਿਵਾਰ ਇਹਨਾਂ ਦੇ ਅੱਗੇ ਰਿਸ਼ਤੇ ਨਾਤੇ ਜੋ ਵੀ ਨੇ ਸਰਦਾਰ ਬੇਜਨ ਸਿੰਘ ਜੀ ਭੈਣ ਮਨਜੀਤ ਕੌਰ ਜੀ ਇਹ ਸਾਰੇ ਹੀ ਜੁੜੇ ਹੋਏ ਨੇ ਸੋ ਅੱਜ ਮਹਾਂਪੁਰਖਾਂ ਨੇ ਸਾਨੂੰ ਹੁਕਮ ਲਾ ਕੇ ਭੇਜਿਆ ਵੀ ਸਾਡੇ ਵੱਲੋਂ ਸਾਰੀ ਸੰਗਤ ਨੂੰ ਫਤਿਹ ਵੀ ਮਿਲਾਉਣੀ ਹੈ ਪਹਿਲੀ ਫਤਿਹ ਆਪਣੀ ਹਾਜ਼ਰੀ ਸੀ ਦੂਸਰੀ ਜਿਹੜੀ ਇਹ ਫਤਿਹ ਹੈ ਇਹ ਮਹਾਂਪੁਰਖਾਂ ਵੱਲੋਂ ਲੋਕਾਂ ਵਾਲੇ ਮਹਾਂਪੁਰਖਾਂ ਦੀ ਫਤਿਹ ਪ੍ਰਵਾਨ ਕਰੋ ਅਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਬਹੁਤ ਸੀਮਤ ਹੈ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ
ਸਭ ਤੋਂ ਪਹਿਲਾਂ ਇੱਕ ਕਵਿਤਾ ਅਸੀਂ ਕਹਿਣੀ ਹੈ। ਉਸ ਤੋਂ ਪਹਿਲਾਂ ਮੈਂ ਜਿਹੜੀ ਹਾਜ਼ਰੀ ਲਗਵਾਵਾਂ, ਬਾਬਾ ਬਲਕਾਰ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਅਸੀਂ ਜੋਇਆ ਕਹਿੰਦੇ ਹਾਂ। ਪਰ ਰਾਗੀ ਵੀਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰ ਵਾਲੇ ਬੜੇ ਪਿਆਰ ਦੇ ਨਾਲ ਇਹਨਾਂ ਨੇ ਕੀਰਤਨ ਕੀਤਾ, ਗੁਰੂ ਸ਼ਬਦ ਨਾਲ ਜੋੜੇ ਆ, ਧੰਨਵਾਦ। ਔਰ ਜਥੇਦਾਰ ਅੰਦਰਜੀਤ ਸਿੰਘ ਜੀ ਜੀਰਾ, ਸਾਬਕਾ ਮੰਤਰੀ ਪੰਜਾਬ ਅਤੇ ਸਰਦਾਰ ਕੁਲਵੀਰ ਸਿੰਘ ਜੀ ਜੀਰਾ MLA ਹਲਕਾ ਜੀਰਾ ਵੱਲੋਂ ਵੀਰ ਲਖਵਿੰਦਰ ਸਿੰਘ ਜੀ ਦੌੜੇ ਨੂੰ ਪ੍ਰਧਾਨ ਯੂਥਕਾਂਤ ਜੀਰਾ ਬਾਜ਼ੀ ਲਵਾਉਣ ਵਾਸਤੇ ਆਏ ਨੇ। ਸੋ ਹੋਰ ਵੀ ਜਿਤਨੇ ਸੰਗਤ ਪਿਆਰ ਵਾਲੇ ਪਹੁੰਚੇ ਆ, ਸਭ ਦਾ ਧੰਨਵਾਦ ਹੈ। ਆਓ ਪਹਿਲਾਂ ਇੱਕ ਇੱਕ ਸ਼ਬਦ ਸਰਪਣ ਕਰੋ, ਫਿਰ 2 ਮਿੰਟ ਦੀ ਵਿਚਾਰ ਤੇ ਆਪਾਂ ਕਵਿਤਾ ਕਹਾਂਗੇ। ਪ੍ਰੇਮ ਸਿੰਘ ਪਹਿਲਾਂ ਪਵਿੱਤਰ ਸ਼ਬਦ ਸਰਪਣ ਕਰੋ। ਆਓ ਸਭ ਜੀਵਨ ਪਾਣੀ ਦੇ ਬੁਲਬਲੇ ਵਾਂਗ ਤੇਰਾ ਹਵਾ ਲਗੇ ਭਰੋਸਾ ਇੱਕ ਪਲ ਦਾ ਨਹੀਂ। ਉਹ ਲੰਮੇ ਸਮੇਂ ਦੀ ਉਮਰ ਦੀ ਗੱਜ ਰੱਖਦਾ ਨਜ਼ਰ ਮਾਰ ਮਹਿਮਾਨ ਤੂੰ ਕੱਲ ਦਾ ਨਹੀਂ। ਰਾਵਣ ਵਰਗੀਆਂ ਹਸਤੀਆਂ ਲੱਦ ਗਈਆਂ ਵਾਰ ਕਾਲ ਬਲਵਾਨ ਦਾ ਟੱਲ ਦਾ ਨਹੀਂ, ਵਾਰ ਕਾਲ ਬਲਵਾਨ ਦਾ ਟੱਲ ਦਾ ਨਹੀਂ। ਮਨਾ ਮੇਰਿਆ ਕਾਸ ਦਾ ਮਾਣ ਤੈਨੂੰ ਬਹੁਤੇ ਆਪਣੀ ਛੋੜ ਜਗੀਰ ਤੁਰ ਕੇ ਇੱਥੇ ਕਰਕੇ ਹੁਕਮ ਅਦਾਲਤਾਂ ਨੂੰ ਹੋ ਕੇ ਬਾਦਸ਼ਾਹ ਬਣੇ ਵਜ਼ੀਰ ਤੁਰ ਕੇ ਰੋਂਦੀ ਦੁਨੀਆਂ ਯਾਦ ਕਰਕੇ ਛੋੜ ਮੈਂ ਭਲਾ ਪੀਰ ਫਕੀਰ ਤੁਰ ਕੇ ਜਦੋਂ ਆ ਗਿਆ ਹੁਕਮ ਦਰਬਾਰ ਸਿੰਘਾ ਬਰਮ ਵਗਦੇ ਛੋੜ ਤਕਰੀਰ ਤੁਰ ਕੇ ਬਰਮ ਵਗਦੇ ਛੋੜ ਤਕਰੀਰ ਤੁਰ ਕੇ ਅਕਾਲ ਪੁਰਖ ਦਾ ਹੁਕਮ ਹੈ ਉਹਦੇ ਹੁਕਮ ਤੋਂ ਬਿਨਾ ਪੱਤਾ ਹਿਲਦਾ ਨਹੀਂ। ਇਸ ਨਗਰ ਦੇ ਸਰਦਾਰ ਬਲਵੰਤ ਸਿੰਘ ਜੀ ਸੀਨੀਅਰ ਕਾਂਗਰਸੀ ਆਗੂ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਹੁਣ ਮੈਂ ਇਹ ਬੇਨਤੀ ਕਰਾਂ, ਮਾਂ ਸ਼ਬਦ ਜਦੋਂ ਆਪਾਂ ਬੋਲਦੇ ਹਾਂ, ਇੱਕ ਰਾਗੀ ਸਾਹਿਬਾਨ ਧਾਰਨਾ ਪੜ੍ਹਦੇ ਹੁੰਦੇ ਨੇ ਵੀ ਜਿਵੇਂ ਰੱਬ ਨੂੰ ਨੇ ਭਗਤ ਪਿਆਰੇ ਉਵੇਂ ਮਾਵਾਂ ਨੂੰ ਪੁੱਤਰ ਪਿਆਰੇ। ਗੁਰੂ ਦੇ ਚਰਨਾਂ ਨਾਲ ਜੋੜਨਾ, ਸਤਿਗੁਰ ਜੀ ਕਹਿੰਦੇ ਗੁਰੂ ਮਾਤਾ, ਸਭ ਤੋਂ ਪਹਿਲਾਂ ਮਾਂ ਗੁਰੂ ਹੈ ਬੱਚੇ ਦਾ। ਜੇ ਆਪਾਂ ਬਾਬਾ ਫਰੀਦ ਸਾਹਿਬ ਜੀ ਦਾ ਇਤਿਹਾਸ ਪੜ੍ਹੀਏ, ਬਾਬਾ ਫਰੀਦ ਸਾਹਿਬ ਜੀ ਨੂੰ ਕੈਸੀ ਮਾਤਾ ਨੇ ਉਹ ਲਗਨ ਲਾਈ, ਉਹਨਾਂ ਨੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਅੱਲਾ ਤਾਲਾ ਦੇ। ਇੱਕ ਮਾਂ ਨੇ ਅਸੀਂ ਪ੍ਰੀਤੀ ਲਾ ਦਿੱਤੀ। ਇੱਕ ਬੁੱਕ ਦੇ ਵਿੱਚ ਮੈਂ ਪੜ੍ਹ ਰਿਹਾ ਸੀ, ਉਹਦੇ ਵਿੱਚ ਜ਼ਿਕਰ ਮਿਲਿਆ, ਕਹਿੰਦੇ ਵੀ ਬੱਚਿਆਂ ਨੂੰ ਅਧਿਆਪਕ ਨੇ ਟੀਚਰ ਨੇ ਸਵਾਲ ਕੀਤਾ, ਕਹਿੰਦਾ ਵੀ ਬੱਚਿਓ ਕੱਲ ਨੂੰ ਜਦੋਂ ਤੁਸੀਂ ਸਕੂਲ ਜਾ ਆਓਗੇ ਵਾਪਸ ਤੇ ਐ ਕਰਿਓ ਵੀ ਸਵਰਗਾਂ ਦੀ ਮਿੱਟੀ ਲੈ ਕੇ ਆ ਗਿਆ, ਸਵਰਗਾਂ ਦੀ ਮਿੱਟੀ। ਸਾਰੇ ਬੱਚੇ ਘਰਾਂ ਨੂੰ ਗਏ, ਜਦ ਅਗਲੇ ਦਿਨ ਵਾਪਸ ਆਏ ਤੇ 2 ਮਿੰਟ ਮੈਂ ਬੇਨਤੀ ਕਰਾਂ, ਅਸੀਂ ਗੱਪ ਕਹਿਣੀ ਹੈ, ਸੋ ਕਿਰਪਾ ਕਰਕੇ ਸੰਗਤ ਨੇ ਪ੍ਰਾਇਜ਼ ਤੇ ਕਿਰਪਾ ਕਰਨੀ ਹੈ। ਸੋ ਬੱਚੇ ਜਦ ਵਾਪਸ ਆਏ ਤੇ ਅਧਿਆਪਕ ਨੇ ਪੁੱਛਿਆ ਵੀ ਕੋਈ ਲਾਇਆ ਸਵਰਗਾਂ ਚੋਂ ਮਿੱਟੀ? ਸਾਰੇ ਬੱਚੇ ਚੋਂ ਇੱਕ ਬੱਚਾ ਉੱਠਿਆ, ਉਹਨੇ ਲਿਆ ਕੇ ਆਪਣੇ ਹੱਥਾਂ ਦੇ ਵਿੱਚੋਂ ਮਿੱਟੀ ਵੇਚ ਕੇ ਰੱਖ ਦਿੱਤੀ। ਉਹ ਕਹਿੰਦਾ ਵੀ ਅਧਿਆਪਕ ਕਹਿੰਦਾ ਇਹ ਕੀ? ਕਹਿੰਦੇ ਸਵਰਗਾਂ ਦੀ ਮਿੱਟੀ ਹੈ। ਕਹਿੰਦਾ ਤੈਨੂੰ ਕਿੱਥੋਂ ਲੱਭੀ? ਕਹਿੰਦਾ ਮਾਂ ਦੇ ਚਰਨਾਂ ਚ।
माता पिता के चरणों में सेवा करते हैं। सो इस साथी का कहने के तुड़िया ते अवतार बहुत आए जाना सब लोग प्यार पर जब अपना बाबा का जिक्र करते हैं तो लोगों वाले बाप पुरखा ने लिखे रहे हैं कहते भारत खंड में सती संतवंतिया ने देश भगता अवतार दिते धन धन आखो माता गुजरी पर देश के प्रोक पुकार दिते जिदे कुमर गुरु गोबिंद सिंह ने पिता पुत्र भी देश तो मार दिते रही दुनिया तक दरबार सिंह दिलो जाने के सच्चे सत्कार दिते। आओ अपा इको काव रेडी है एक कावे की है तेरी इतने मलयाल मना अवतार कर रहे सो वाले बाप पुरखा दे सेवा दा सदा परमेश सिंह जी बटोए वाले लोग हमारे सारी संगत पहुंचे है सो धन्यवाद पाठ साहब गुप्ता सो बड़ी सारी संगत दा धन्यवाद फास्ट में वाले वीर के रिकॉर्डिंग कर रहे ने सो इना दा भी धन्यवाद है प्रेम से तारो समर्पण करिए भी की है तेरी इतने बड़े हाथ में मना अवतार ना रहे क्या बेनती की जा रही बोलो राम राम सब जुल्फ कमली ते लो छट जो तमा स्वामी ने करा तसन्नो एक दम जी प्यारे अंत दा समा किते सी किते जो ते यारुए मना एक करार ना रहे की है तेरी इथे मन यारुए मना अवतार ना रहे तुरे जंद वेख रंगले जहान जो साथी तेरे नाल दे सुनते हमेशा लोक दी जबान जो तू सनेह काल दे
ਬਾਬਾ ਬਲਕਾਰ ਸਿੰਘ ਜੀ ਇਹ ਸਿਰਫ ਬਾਬਾ ਜਿਹੜੇ ਹੈ ਧੁੱਪ ਵਾਲੇ ਮਹਾਂਪੁਰਖਾਂ ਵਜੋਂ ਭੇਜੇ ਗਏ ਹੈ ਉਹ ਸਾਰੇ ਪਰਿਵਾਰ ਸਰਦਾਰ ਹਰਜੀਤ ਸਿੰਘ ਜੀ ਆਸਟ੍ਰੇਲੀਆ ਦੇ ਵਿੱਚ ਇਸ ਟਾਈਮ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਰਦਾਰ ਹਰਬਖਸ਼ ਸਿੰਘ ਜੀ ਜੋ ਏਡੀਓ ਨੇਚਰ ਨਹੀਂ ਕਰਦੇ ਜੀ ਦੇ ਬੰਦੇ ਜੋ ਬੋਲੇ ਸੋ ਨਿਹਾਲ ਕਾਲ ਵੀ ਜਗਜੀਤ ਸਿੰਘ ਜੀ ਅਜੇ ਵੀ ਲੋਕੀ ਡਿਊਟੀ ਨਿਭਾਉਂਦੇ ਨੇ ਜੋ ਬੋਲੇ ਸੋ ਨਿਹਾਲ ਔਰ ਸੰਗਰੂਰ ਡਿਊਟੀ ਨਿਭਾਉਂਦੇ ਨੇ ਇਸ ਸਾਈਡ ਦੇ ਵਿੱਚ ਮੈਨੇਜਰ ਵੀ ਰਣਜੀਤ ਸਿੰਘ ਜੀ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਸਤਿਗੁਰ ਰਹਿਮਤ ਕਰਨ ਜੋ ਮਾਤਾ ਗੁਰਮੇਲ ਕੌਰ ਜੀ ਨੇ ਸਾਰੇ ਪਰਿਵਾਰ ਨੂੰ ਗੁਰੂ ਜਨਮਾਂ ਨਾਲ ਜੋੜਿਆ ਇਸੇ ਤਰ੍ਹਾਂ ਇਹ ਪ੍ਰੀਤੀ ਬੜੀ ਕਬਜ਼ ਕੀਤਾ ਹਾਂਜੀ ਭੋਜਨ ਪ੍ਰਸ਼ਾਦਾ ਸਾਰੀ ਸੰਗਤ ਨੇ ਛੱਕ ਕੇ ਜਾਣਾ ਪਰਿਵਾਰ ਵੱਲੋਂ ਸਾਡੇ ਵੱਲੋਂ ਸਾਰੀ ਸੰਗਤ ਨੇ